ਕਈ ਬੰਦੇ ਤਾਂ ਐਂ ਡਰੀ ਜਾਂਦੇ ਨੇ ਪਿਆਜ਼ ਲਾ ਕੇ, ਬਾਕੀ ਪਿਆਜ਼ ਮਰ ਜੂ, ਨਹੀਂ ਮਰਦਾ। ਪਿਆਜ਼ ਨੂੰ ਲਾਓ, ਪਿਆਜ਼ ਨੂੰ ਲਾ ਕੇ ਪਾਣੀ ਲਾਉਣ ਸਾਰ ਤੋਂ ਸਟੰਪ ਦਵਾਈ ਛਿੜਕ ਦਿਓ। ਇੱਕ ਪਿਆਜ਼ ਜਦੋਂ ਪੱਟਦੇ ਨੇ ਜ਼ਿਮੀਂਦਾਰ ਉਦੋਂ ਪਾਣੀ ਲਾ ਕੇ ਪੱਟਦੇ ਨੇ, ਹਾਂਜੀ, ਸਾਹ 'ਚ ਪਾਣੀ ਲਾ ਕੇ ਨਹੀਂ ਪੱਟਣਾ ਚਾਹੀਦਾ ਇਹਨੂੰ, ਜਿੰਨਾ ਜ਼ਮੀਨ ਡਰਾਈ ਹੋ ਜਾਵੇ ਉਦੋਂ ਪੱਟਣਾ ਚਾਹੀਦਾ। ਉਹਦਾ ਕਾਰਨ ਉਹਦੇ ਨਾਲ ਇਹਦੀ ਕੁਆਲਿਟੀ ਐਂਡ ਤੱਕ 7-8 ਮਹੀਨੇ ਤੱਕ ਵਧੀਆ ਰਹਿੰਦੀ ਹੈ। ਤਾਂ ਉਹ ਦਿੰਦੇ ਨੇ ਆਪਣੇ ਪਿਆਜ਼ ਲਾ ਤਾ, ਨਾ ਤਾਂ ਐਂ ਦੇਖਣ ਉਹ ਕੁਆਲਿਟੀ ਕਿਹੜੀ ਲਾਈ ਅਸੀਂ ਨੇ, ਬਸ ਤੇ ਨਾ ਕੋਈ ਟਾਈਮ ਦੇਖਣ। ਉਹ ਕਹਿੰਦਾ ਚੱਲ ਵੀ ਟਰੇਡ ਆਊਗਾ ਉਹਦੇ ਕੋਲ, 2 ਕੱਟੇ ਲਹਾ ਲਾਂਗੇ, 300 ਦਾ ਕੱਟਾ ਮਿਲ ਜੂਗਾ। ਇਸ ਵਾਸਤੇ ਇਹਦੀ ਖਤਮ ਹੁੰਦੀ 115-20 ਕੁਇੰਟਲ ਝਾੜੇ ਦਾ ਆ ਜਾਂਦਾ ਇੱਕ ਏਕੜ 'ਚ। ਹਾਂ, ਪਰ ਆਮ ਜਿਹੜੇ ਹੋਰ ਉਸ ਜ਼ਿਮੀਂਦਾਰ ਦੱਸਦੇ ਨੇ 200 ਕੁਇੰਟਲ ਨਿਕਲ ਜਾਂਦਾ, 200 ਨਿਕਲ ਜਾਂਦਾ, ਪਰ ਮੈਂ ਤਾਂ ਨਹੀਂ ਉਹਦੇ ਨਾਲ ਸਹਿਮਤ ਹੈ। ਹਰੇਕ ਬੰਦਾ ਅਸੀਂ ਕਹਿੰਦਾ ਜੌਂ ਬੀਜ ਦਿਓ, ਕਣਕ ਬੀਜ ਦਿਓ, ਜੌਂ ਕਣਕ ਦਾ 16-17 ਕੁਇੰਟਲ ਨਿਕਲਦੇ, ਤਕਰੀਬਨ 35-36 ਹਜ਼ਾਰ ਰੁਪਈਏ ਦੀ ਆਮਦਨ ਆਉਂਦੀ ਹੈ ਆਪਾਂ ਨੂੰ। ਉਹਦੇ ਪਿਆਜ਼ ਲਾ ਦੇਣ, ਜੇ ਉਹ ਥੋੜ੍ਹੀ ਜਿਹੀ ਉਹਦੀ ਖੇਚਲਾ ਕਰਨ, ਉਹਦੇ ਨਾਲ 1 ਲੱਖ ਰੁਪਏ ਤੋਂ ਵੱਧ ਉਹ ਆਮਦਨ ਲੈ ਸਕਦੇ ਨੇ ਇੱਕ ਕਿੱਲੇ ਦੀ। ਇੱਕ ਕਿੱਲੇ ਦੀ 1 ਲੱਖ ਤੋਂ ਵੱਧ ਆਮਦਨ ਆਰਾਮ ਨਾਲ ਲੈ ਸਕਦੇ ਨੇ। ਜਵਾਰ ਕਣਕ 'ਚ ਉਹਨਾਂ ਨੂੰ 20 ਹਜ਼ਾਰ ਬਚੂਗਾ, 5 ਕਿੱਲਿਆਂ ਦੇ ਬਰਾਬਰ 1 ਕਿੱਲਾ ਆਪਣਾ ਫਸਲ ਦਾ ਜਾ ਸਕਦਾ ਜੇ ਮਿਹਨਤ ਕਰਨ ਵਾਲਾ ਕੋਈ ਜ਼ਿਮੀਂਦਾਰ ਹੋ। ਠੀਕ ਹੈ, ਜਿੰਨੀ ਆਮਦਨ 5 'ਚ ਹੁੰਦੀ ਆ ਇੱਧਰ 1 ਕਿੱਲੇ 'ਚ ਹੋ ਜੂ। ਵੀਰੋ, ਪਿਆਜ਼ ਇੱਕ ਅਜਿਹੀ ਸਬਜ਼ੀ ਆ ਜਿਹਦੀ ਆਪਾਂ ਨੂੰ ਘਰਾਂ ਦੇ ਵਿੱਚ ਸਾਰਾ ਸਾਲ ਰੈਗੂਲਰ ਲੋੜ ਰਹਿੰਦੀ ਆ। ਹੋਰ ਸਬਜ਼ੀਆਂ ਆਪਾਂ ਲਿਆਉਣੀਆਂ ਬਣਾਉਣੇ ਆ ਜਾਂ ਸੀਜ਼ਨ ਵਾਈਜ਼ ਚੱਲਦੀਆਂ ਨੇ, ਪਰ ਇਹਦੀ ਆਪਾਂ ਨੂੰ ਸਾਰਾ ਸਾਲ ਲੋੜ ਪੈਂਦੀ ਆ। ਇਹਦੀ ਖੇਤੀ ਜ਼ਰੂਰ ਆਪਾਂ ਨੂੰ ਥੋੜ੍ਹੀ ਬਹੁਤੀ ਕਰਨੀ ਚਾਹੀਦੀ ਆ, ਜੇ ਜ਼ਿਆਦਾ ਨਹੀਂ ਤਾਂ ਆਪਣੇ ਖਾਣ ਲਈ ਤਾਂ ਜ਼ਰੂਰ ਲਗਾਉਣਾ ਚਾਹੀਦਾ। ਅਤੇ ਇਹਦੇ ਲਈ ਆਪਾਂ ਜਾਣਕਾਰੀ ਲੈ ਕੇ ਆਏ ਹਾਂ, ਜਿਹੜੇ 25 ਸਾਲਾਂ ਤੋਂ ਵੀ ਵੱਧ ਮੈਨੂੰ ਲੱਗਦਾ ਇਹਨਾਂ ਨੂੰ ਹੋ ਗਿਆ ਪਿਆਜ਼ ਦੀ ਖੇਤੀ ਕਰਦਿਆਂ ਨੂੰ, ਅਤੇ ਇੱਕ ਬਹੁਤ ਜ਼ਿਆਦਾ ਐਕਸਪਰਟ ਕਿਸਾਨ ਨੇ ਮਨਜੀਤ ਸਿੰਘ ਘੁਮਾਨ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਸਾਰੇ ਆਪਣੇ ਵੀਰ ਕਿਸਾਨ ਆਪਣੇ ਨਾਲ ਜੁੜੇ ਨੇ ਜੀ। ਅਤੇ ਜਿਵੇਂ ਨੂੰ ਮੇਰੇ ਵੱਲੋਂ ਸਾਡੇ ਘੁਮਾਨ ਸੀਡ ਫਾਰਮ ਵੱਲੋਂ ਸਤਿ ਸ਼੍ਰੀ ਅਕਾਲ ਬਾਈ ਜੀ। ਜਿਵੇਂ ਆਪਾਂ ਗੱਲ ਕਰੀਏ ਜੀ ਪਿਆਜ਼ ਦੀ ਖੇਤੀ ਦੀ, ਸਭ ਤੋਂ ਪਹਿਲਾਂ ਇਹਨੂੰ ਲਗਾਉਣ ਦਾ ਵੀ ਸਮਾਂ ਕੀ ਹੈ, ਜਿਹੜਾ ਸਹੀ ਸਮਾਂ? ਸਮਾਂ ਦਾ ਜੋ ਦਰਅਸਲ 15 ਦਸੰਬਰ ਤੋਂ ਲੈ ਕੇ ਹਾਂਜੀ ਲਾਉਣ ਦਾ ਵਧੀਆ ਢੁਕਵਾਂ ਟਾਈਮ ਐਂਡ ਫਰਵਰੀ ਤੱਕ ਹੈ। ਪਹਿਲਾਂ ਮਾਰਚ 'ਚ ਵੀ ਲੱਗ ਜਾਂਦਾ ਸੀ, ਪਰ ਹੁਣ ਗਰਮੀ ਪੈਣ ਲੱਗ ਗਈ, ਜਿਹੜਾ ਮਾਰਚ 'ਚ ਆਪਾਂ ਪਿਆਜ਼ ਲਾਉਂਦੇ ਹਾਂ ਉਹ ਝਾੜ ਨਹੀਂ ਦਿੰਦਾ ਹੈ ਆਪਾਂ। ਉਹ ਮਤਲਬ ਕਹਿਣ ਦਾ ਭਾਵ ਵੀ ਉਹਨਾਂ ਕਾਮਯਾਬ ਨਹੀਂ ਹੈਗਾ? ਨਹੀਂ ਹੈਗਾ ਜੀ। ਤਾਂ ਹੀ ਆਪਾਂ ਨੇ ਹੁਣ ਇਹ 15 ਦਿਨ ਜਿਹੜੇ ਇਦੂ 15 ਦਸੰਬਰ ਤੋਂ ਲੈ ਕੇ ਜਿਹੜੇ ਆਪਾਂ ਵਧੀਆ ਮੰਨਦੇ ਹਾਂ 31 ਜਨਵਰੀ ਤੱਕ ਸਭ ਤੋਂ ਵਧੀਆ ਟਾਈਮ ਹੈ। 15 ਦਸੰਬਰ ਤੋਂ ਲੈ ਕੇ 31 ਜਨਵਰੀ ਤੱਕ, 31 ਜਨਵਰੀ ਤੱਕ ਸਭ ਤੋਂ ਵਧੀਆ ਮੰਨਾਂਗੇ ਜਿਹੜਾ ਝਾੜ ਪੂਰਾ ਲੈਣਾ। ਲੱਗੀ ਇਹ ਤਕਰੀਬਨ ਮਾਰਚ ਤੱਕ ਵੀ ਜਾਂਦਾ ਹੈ। ਠੀਕ ਹੈ ਜੀ, ਲਾ ਮਤਲਬ ਜਦੋਂ ਮਰਜ਼ੀ ਲਾਓ, ਪਰ ਜੇ ਝਾੜ ਲੈਣਾ ਚੰਗਾ ਹਾਂ ਤਾਂ 31 ਜਨਵਰੀ ਤੋਂ ਪਹਿਲਾਂ ਲਾ ਦਿਓ। ਲਾ ਦਿਓ ਬਸ, ਉਸ ਤੋਂ ਬਾਅਦ ਝਾੜ ਤਾਂ ਮਿਲੂਗਾ। ਜਿਵੇਂ ਤੁਸੀਂ ਉਹ ਗੱਲ ਪੁੱਛੀ ਹੈ ਝਾੜ ਵੱਧ ਕਿਵੇਂ ਮਿਲਣਾ ਹੈ, ਜਾਂ ਉਹ ਪੂਰਾ ਝਾੜ ਨਹੀਂ ਮਿਲੂਗਾ ਉਹਨਾਂ। ਠੀਕ ਹੈ, ਜਿਹੜਾ ਆਪਣਾ 15 ਦਸੰਬਰ ਤੋਂ ਲੈ ਕੇ 31 ਜਨਵਰੀ ਵਾਲਾ। ਹਾਂਜੀ, ਜੇ ਝਾੜ ਹੀ ਨਾ ਆਇਆ ਫਿਰ ਤਾਂ ਫਾਇਦਾ ਵੀ ਨਹੀਂ ਕੋਈ। ਹਾਂ, ਦਰਅਸਲ ਕੁਛ ਜ਼ਿਮੀਂਦਾਰ ਆਪਣੇ ਵੀਰ ਪਿਆਜ਼ ਲਾਉਂਦੇ ਨੇ, ਉਹ ਝਾੜ ਤੱਕ ਮਤਲਬ ਹੀ ਨਹੀਂ ਦੇਖਦੇ, ਉਹ ਤਾਂ ਇੱਕ ਲਾ ਦਿੰਦੇ ਨੇ ਆਪਣੇ ਪਿਆਜ਼ ਲਾ ਤਾ, ਨਾ ਤਾਂ ਐਂ ਦੇਖਣ ਉਹ ਕੁਆਲਿਟੀ ਕਿਹੜੀ ਲਾਈ ਅਸੀਂ ਨੇ, ਬਸ ਤੇ ਨਾ ਕੋਈ ਟਾਈਮ ਦੇਖਣ। ਉਹ ਤਾਂ ਹੀ ਪਿਆਜ਼ ਦੀ ਜਿਹੜੀ ਫਸਲ ਦੀ ਖੇਤੀ ਆਪਣੀ ਪੰਜਾਬ ਤੋਂ ਖਤਮ ਹੁੰਦੀ ਗਈ ਹੈ, ਬਹੁਤ ਪਿੱਛੇ ਰਹਿ ਗਏ। ਬੀਜ ਹਲਕੇ ਤੇ ਲੋਕਾਂ ਲੱਭੇ, ਮਾੜੇ ਤੇ ਕੁਛ ਨਿਸਰ ਜਾਂਦੇ ਤੇ ਕੁਆਲਿਟੀ ਨਹੀਂ ਪਿਆਜ਼ ਦੀ ਬਣਦੀ ਸੀ, ਤੇ ਕੁਛ ਲੇਟ ਲਾਉਂਦੇ ਤੇ ਗਰਮੀ ਪੈਂਦੀ ਸੀ, ਪਿਆਜ਼ ਬਣਦਾ ਨਹੀਂ ਸੀਗਾ, ਉਹਦੇ ਕਰਕੇ ਛੱਡੀਗੇ। ਅਗਲਾ ਕਹਿੰਦਾ ਚੱਲ ਵੀ ਟਰੇਡ ਆਊਗਾ ਉਹਦੇ ਕੋਲ, 2 ਕੱਟੇ ਲਹਾ ਲਾਂਗੇ, 300 ਦਾ ਕੱਟਾ ਮਿਲ ਜੂਗਾ। ਇਸ ਵਾਸਤੇ ਇਹਦੀ ਖਤਮ ਹੁੰਦੀ, ਖੇਤੀ ਖਤਮ ਹੁੰਦੀ ਬਿਲਕੁਲ ਘੱਟ ਗਈ ਆਪਣੇ ਪੰਜਾਬ ਦੇ, ਖਤਮ ਹੋਣ ਦੇ ਕਗਾਰ ਤੇ ਆ ਗਈ। ਹੁਣ ਥੋੜਾ ਥੋੜਾ ਜਿਹੜੇ ਸਿਆਣੇ ਸੂਝਵਾਨ ਬਹੁਤ ਕਿਸਾਨ ਨੇ, ਉਹ ਆਪਦੇ ਘਰ ਜੋਗਰਾ ਪਿਆਜ਼ ਹਰ ਇੱਕ ਲਾਉਂਦਾ ਹੈ। ਇੱਕ ਤਾਂ ਜਿਹੜਾ ਆਪਾਂ ਆਪਣਾ ਘਰੇ ਪਿਆਜ਼ ਲਾਉਂਦੇ ਹਾਂ ਉਹਦੇ ਵਿੱਚ ਆਪਾਂ ਔਰਗੈਨਿਕ ਬਣਾ ਲੈਂਦੇ ਹਾਂ, ਉਹਨੂੰ ਆਪਾਂ ਰੂੜੀ ਦਾ ਰੇਹ ਪਾ ਲਿਆ, ਅਤੇ ਆਪਣੀ ਹਾਰਿਆਂ ਦੀ ਸਵਾਹ ਪਾ ਲਈ, ਚੁੱਲ੍ਹੇ ਦੀ ਸਵਾਹ ਪਾ ਲਈ, ਕੋਈ ਦਵਾਈ ਨਾ ਛਿੜਕੀ, ਔਰਗੈਨਿਕ ਵਾਂਗੂ ਤਿਆਰ ਕਰ ਲੈਂਦੇ ਨੇ ਜਿਹੜੀ ਆਪਣੀ ਸਾਰੇ ਸਾਲ ਦੀ ਖੁਰਾਕ ਜਿਹੜੀ ਆਪਾਂ ਰੋਜ਼ ਖਾਂਦੇ ਹਾਂ, ਇਹ ਤਾਂ ਆਪਾਂ ਔਰਗੈਨਿਕ ਬਣਾਓ ਇੰਨੀ ਕੁ। ਹਾਂਜੀ, ਬਾਕੀ ਚਲੋ ਜੋ ਵੀ ਬਣਦਾ, ਕਈ ਚੀਜ਼ਾਂ ਆਪਾਂ ਨੂੰ ਨਹੀਂ ਮਿਲਦੀਆਂ, ਜਿਵੇਂ ਸੇਬ ਹੈ। ਹਾਂਜੀ, ਸੇਬ ਜਿੰਨਾ ਵੀ ਵਧੀਆ ਆਪਾਂ ਨੂੰ ਲਾਲ ਲਾਲ ਸੋਹਣਾ ਲੱਗਦਾ, ਉਹਨੂੰ ਇੱਕ ਉਹਦੇ ਵਿੱਚ ਕੈਮੀਕਲ 'ਚ ਡਬੋਇਆ ਜਾਂਦਾ, ਕੱਢਿਆ ਜਾਂਦਾ, ਉਹ ਬਹੁਤ ਸੋਹਣਾ ਲੱਗਦਾ। ਉਹ ਮਜਬੂਰੀ ਹੈ ਆਪਣੀ, ਸੇਬ ਆਪਣੇ ਹੁੰਦਾ ਨਹੀਂ, ਪਿਆਜ਼ ਤਾਂ ਆਪਣੇ ਹੁੰਦੇ, ਇਹਨੂੰ ਤਾਂ ਆਪਾਂ ਔਰਗੈਨਿਕ ਕਰੀਏ, ਇਹਨੂੰ ਤਾਂ ਆਪਾਂ ਇੰਨਾ ਕੁ ਕਰਕੇ ਰੱਖ ਸਕਦੇ ਹਾਂ। ਕਿਸਮਾਂ ਦੀ ਗੱਲ ਕਰੀਏ ਤਾਂ ਕਿਹੜੀਆਂ ਕਿਸਮਾਂ ਨੇ ਜਿਹੜੀਆਂ ਵਧੀਆ ਪੰਜਾਬ ਦੀ ਧਰਤੀ ਦੇ ਲਈ? ਪਿਆਜ਼ ਦੀਆਂ ਕਿਸਮਾਂ ਬਹੁਤ ਨੇ, ਪਰ ਜ਼ਿਆਦਾ ਵਧੀਆ ਕਿਸਮਾਂ ਇਹਨਾਂ ਦੀਆਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਦੀ ਆਪਣੀਆਂ ਰਿਲੀਜ਼ ਕੀਤੀਆਂ ਹੋਈਆਂ ਨੇ, ਉਹ ਖਾਣ ਵਾਸਤੇ ਵੀ ਅਤੇ ਇਹਦੀ ਹਾਰਵੈਸਟ ਕਰਨ ਵਾਸਤੇ ਵੀ ਸਭ ਤੋਂ ਲੰਮੇ ਟਾਈਮ ਵਾਸਤੇ, ਅਤੇ ਝਾੜ ਪੱਖੋਂ ਵੀ ਸਭ ਤੋਂ ਵਧੀਆ ਕਿਸਮਾਂ ਨੇ ਇਹਨਾਂ ਦੀਆਂ। ਸਭ ਤੋਂ ਪਹਿਲਾਂ ਜਿਹੜੀ ਕਿਸਮ ਆਈ ਤੀ ਪੰਜਾਬ ਨਰੂਆ, ਉਸ ਤੋਂ ਬਾਅਦ ਇਹਨਾਂ ਦੀ ਕਿਸਮ ਆਈ PR06, ਅਤੇ ਅੱਜ ਕੱਲ੍ਹ PR07। ਜਿਹੜੀ PR07 ਕਿਸਮ ਹੈ ਬਹੁਤ ਗੇਤੀ ਹੈ ਜੀ, ਜਿਹੜੀ ਆਪਣੀ ਪੰਜਾਬ ਨਰੂਆ
ਇਹ ਮੀਡੀਅਮ ਤੇ PRO 6 ਵੀ ਮੀਡੀਅਮ ਇਹਨਾਂ ਦਾ ਟਾਈਮ ਆ ਹੁਣ ਬਿਲਕੁਲ ਟੁਕਮਾ ਟਾਈਮ ਹੈ ਵੀ ਕਿਸਮਾਂ ਦਾ ਲਾਉਣੇ ਚਾਹੀਦੇ ਨੇ ਹੁਣ PRO 7 ਲਾ ਸਕਦੇ ਹਾਂ ਬਿਲਕੁਲ ਟਾਈਮ ਆ ਜੂਦਾ ਹਲੇ ਉਹ ਜਨਵਰੀ ਜਨਵਰੀ ਲਾ ਸਕਦੇ ਆ ਜਿਹੜਾ PRO 6 ਤੇ 50 ਮਰੂ ਹੈ ਉਹਨੂੰ 15 ਫਰਵਰੀ ਤੱਕ ਵੀ ਆਪਾਂ ਲਾ ਸਕਦੇ ਆ ਪੂਰਾ ਝਾੜ ਦੇਣ ਵਾਸਤੇ ਜੀ ਤੇ ਇਹਦੀ ਦੇਖਭਾਲ ਆਪਾਂ ਮਤਲਬ ਕਿਵੇਂ ਕਰ ਸਕਦੇ ਤੇ ਇੱਕ ਲਾਉਣ ਦਾ ਸਮਾਂ ਹੋ ਗਿਆ ਕਿਸਮਾਂ ਵੀ ਆ ਗਈਆਂ ਜਿਵੇਂ ਹੁਣ ਪਿਆਜ਼ ਆਪਾਂ ਲਾਉਂਦੇ ਆ ਪਿਆਜ਼ ਲਾਉਣ ਸਾਰ ਇੱਕ ਦਵਾਈ ਹੁੰਦੀ ਹੈ ਸਟੰਪ ਹਾਂਜੀ ਸਟੰਪ ਦਵਾਈ ਸਾਰੇ ਜ਼ਿਮੀਦਾਰਾਂ ਨੂੰ ਪਤਾ ਹੈ ਸਾਰੇ ਇਕੱਲੇ ਇਕੱਲੇ ਜ਼ਿਮੀਦਾਰ ਨੂੰ ਪਤਾ ਸਟੰਪ ਕੀ ਹੁੰਦੀ ਹੈ ਬਿਲਕੁਲ ਕਈ ਬੰਦੇ ਤਾਂ ਐਵੇਂ ਡਰੀ ਜਾਂਦੇ ਨੇ ਪਿਆਜ਼ ਲਾ ਕੇ ਪਾਤੀ ਪਿਆਜ਼ ਮਰਜੂ ਨਹੀਂ ਮਰਦਾ ਪਿਆਜ਼ ਨੂੰ ਲਾਓ ਪਿਆਜ਼ ਨੂੰ ਲਾ ਕੇ ਪਾਣੀ ਲਾਉਣ ਸਾਰ ਤੁਸੀਂ ਸਟੰਪ ਦਵਾਈ ਛਿੜਕ ਦਿਓ ਠੀਕ ਹੈ ਪਾਣੀ ਕਿੰਨੇ ਟਾਈਮ ਚਾਹੇ ਪਿਆਜ਼ ਲਾ ਕੇ ਅੱਜ ਲਾ ਕੇ ਦੂਜੇ ਦਿਨ ਛਿੜਕ ਦਿਓ ਸਟੰਪ ਦਵਾਈ ਨੂੰ ਤੇ ਉਹਦੇ ਨਾਲ ਆਪਣਾ ਇੱਕ ਮਹੀਨਾ ਵਿੱਚ ਉਹਦਾ ਨਦੀਨ ਨਹੀਂ ਹੁੰਦਾ ਉਸ ਤੋਂ ਬਾਅਦ ਇੱਕ ਆਮ ਦਵਾਈ ਦੇ ਦੋ ਤਿੰਨ ਨਾਮ ਨੇ ਮੈਂ ਤੁਹਾਨੂੰ ਸੌਖਾ ਨਾਮ ਦੱਸਦਾ ਜਿਹਦਾ ਸਭ ਤੋਂ ਵਧੀਆ ਆਮ ਨਾਮ ਚੱਲਦਾ ਗੋਲ ਦਵਾਈ ਉਹ ਗੋਲ ਦਵਾਈ ਇੱਕ 15 ਲੀਟਰ ਦੀ ਡਰੰਮੀ ਦੇ ਵਿੱਚ 6 ml ਪਾ ਲਓ 6 ml ਪਾ ਕੇ ਉਹਦੀ ਸਪਰੇਅ ਕਰ ਦਿਓ ਜਿਹੜੇ ਆਮ ਛੋਟੇ ਮੋਟੇ ਨਦੀਨ ਨੇ ਉਹ ਮਰ ਜਾਂਦੇ ਨੇ ਇੱਕ ਗੋਡੀ ਕਰ ਲਓ ਜੀ ਕਰਨੀ ਹੈ ਇੰਨਾ ਕੁ ਕੰਮ ਹੈ ਇਹਦਾ ਜੇ ਗੋਡੀ ਤੁਸੀਂ ਨਹੀਂ ਵੀ ਕਰਨੀ ਉਹ ਸਪਰੇਅ ਨਹੀਂ ਵੀ ਕਰਨੀ ਤਾਂ ਆਪਣੇ ਘਰਾਂ 'ਚ ਪਰਾਲੀ ਹੈਗੀ ਅੱਜ ਕੱਲ੍ਹ ਪਰਾਲੀ ਦਾ ਕੁਤਰਾ ਕਰਕੇ ਪਿਆਜ਼ ਲਾ ਕੇ ਉਹਦੇ ਉੱਪਰ ਮਲਚ ਬਣ ਜਾਂਦੀ ਹੈ ਛਿੱਟਾ ਮਾਰ ਦਿਓ ਝੋਨੇ ਦੀ ਪਰਾਲੀ ਝੋਨੇ ਦੀ ਪਰਾਲੀ ਦਾ ਹਾਂਜੀ ਉਹ ਨਾ ਉਹਦੇ ਵਿੱਚ ਨਦੀਨ ਹੋਵੇ ਤੇ ਇਹ ਪਾਣੀ ਦੀ ਖਪਤ ਵੀ ਘਟਦੀ ਹੈ ਆਪਣੀ ਮਲਚਿੰਗ ਤਾਂ ਹੋਰ ਵੀ ਫਾਇਦਾ ਕਰੂ ਜੀ ਕੁਆਲਿਟੀ ਪਿਆਜ਼ ਦੀ ਕੁਆਲਿਟੀ ਵਧੀਆ ਬਣਦੀ ਹੈ ਤੇ ਇੱਕ ਪਿਆਜ਼ ਦਾ ਜਿਹੜਾ ਮੇਨ ਸਮੱਸਿਆ ਆਉਂਦੀ ਹੈ ਜਿਵੇਂ ਤੁਸੀਂ ਕਿਹਾ ਵੀ ਟਰੇੜਿਆਂ ਤੋਂ ਗੱਟਾ ਲੈ ਤਾਂ ਲੈਂਦੇ ਆ ਪਰ ਉਹ ਕੱਟਦਾ ਨਹੀਂ 3 ਕੁ ਮਹੀਨੇ ਵੀ ਨਹੀਂ ਕੱਟਦਾ ਉਹ ਬਸ ਇਹੀ ਆਗ ਲਗਾ ਸੌਖਾ ਤਰੀਕਾ ਉਹ ਗਲਣ ਜੇ ਲੱਗ ਜਾਂਦਾ ਸੀ ਗਲਣ ਲੱਗ ਜਾਂਦਾ ਜਿਵੇਂ ਹੁਣ ਅੱਜ ਕੱਲ੍ਹ ਦੁੱਧ ਦੀ ਗੱਲ ਚੱਲਦੀ ਹੈ ਦੁੱਧ ਪੈਂਦਾ ਜ਼ਿਮੀਦਾਰ ਨੂੰ 50-55 ਰੁਪਏ ਤੋਂ ਉੱਪਰ ਹੈ ਕੋਸਟ ਕਰਦਾ ਜਿਹੜਾ ਆਪ ਤਿਆਰ ਕਰਦੇ ਆ ਹਾਂਜੀ ਤੇ ਕਈ ਬੰਦੇ ਕਹਿੰਦੇ ਨੇ ਆਪਾਂ ਨੂੰ ਚੱਲ ਇੰਨੇ ਦਾ ਮੁੱਲ ਮਿਲ ਗਿਆ ਹਾਂਜੀ 40 ਦੇ ਦੇ 35 ਹਾਂ 45 ਦੇ ਦੇ ਇਸ ਤਰ੍ਹਾਂ ਮੁੱਲ ਲੈਣ ਦਾ ਮੈਂ ਨਹੀਂ ਇਹ ਗੱਲ ਨੂੰ ਚੰਗਾ ਸਮਝਦਾ ਮੁੱਲ ਲਓ ਆਪਾਂ ਰੇੜਿਆਂ ਤੋਂ ਜਿਹੜੇ ਆਪਣੇ ਜ਼ਿਮੀਦਾਰ ਨੇ ਵਧੀਆ ਕਿਸਾਨ ਨੇ ਉਹ ਆਪਦਾ ਥੋੜ੍ਹਾ ਪਿਆਜ਼ ਲਾਉਣ ਕੋਈ ਗੱਲ ਨਹੀਂ ਕਿੰਨੀ ਕੁ ਲੱਗਦਾ ਘੱਟੋ ਘੱਟ ਮੇਰਾ ਖਿਆਲ ਹੈ 10-20 ਸਵੇ ਤੋਂ ਇੱਕ ਜ਼ਿਮੀਦਾਰ ਨੂੰ ਮੁੱਕਦਾ ਨਹੀਂ ਲਾਇਆ ਹੋਵੇ ਖਾਣ ਵਾਸਤੇ ਸਾਲ ਵਾਸਤੇ ਵਧੀਆ ਕੁਆਲਿਟੀ ਦਾ ਲਾਓ ਉਹ ਤਕਰੀਬਨ ਤੁਹਾਡਾ ਪਿਆਜ਼ 8 ਤੋਂ 9 ਮਹੀਨੇ ਖਰਾਬ ਨਹੀਂ ਹੁੰਦਾ ਜਿਹੜਾ ਆਪਦਾ ਬਣਾਇਆ ਹਾਂ ਹੁਣ ਜਿਹੜੇ ਜ਼ਿਮੀਦਾਰ ਜਾਂਦੇ ਨੇ ਸ਼ਹਿਰਾਂ ਦੇ ਵਿੱਚ ਥੜੀਆਂ ਦੇ ਪਿਆਜ਼ ਧਰਿਆ ਪਿਆ ਹੁੰਦਾ ਹੈ ਹਾਂਜੀ ਉਹਦੇ ਨਾਲ ਮਿੱਟੀ ਬਹੁਤ ਹੁੰਦੀ ਹੈ ਮੋਟਾ ਹੁੰਦਾ ਹੈ ਜਾਂ ਟੰਡਰਾ ਪਿਆਜ਼ ਹੁੰਦਾ ਹੋ ਜਿਵੇਂ ਆਦੀਗਾ ਹਾਂਜੀ ਹਾਂਜੀ ਇਸ ਤੋਂ ਵੀ ਮੋਟਾ ਹੁੰਦਾ ਤਾਂ ਘੱਟ ਟੰਡਰਾ ਹੈ ਹਾਂਜੀ ਮੈਂ ਟੰਡਰਾ ਥੋੜੇ ਪੱਟਿਆ ਦੀ ਛਾਂਟ ਛਾਂਟ ਕੇ ਦਿਖਾਉਣ ਵਾਸਤੇ ਵੀਡੀਓ 'ਚ ਮੈਂ ਦਿਖਾਵਾਂਗੇ ਉਹਦਾ ਰੇਟ ਉਹ ਕਹਿੰਦੇ ਨੇ ਲੈ ਜਾਓ ਜੀ 70-80 ਰੁਪਏ 150 ਰੁਪਏ ਪਨਸੇਰੀ ਹਾਂਜੀ ਉਹ ਲੱਗੇ ਬਹੁਤ ਜਾਂਦਾ ਸਾਰਾ ਉਹ ਨਿਸਰਦਾ ਬੇਕਾਰ ਆ ਉਹਦਾ ਫਾਇਦਾ ਨਹੀਂ ਕੋਈ ਪਰ ਥੋੜੀ ਪਿਆਜ਼ ਦੀ ਪਨੀਰੀ ਲਾਉਣ ਦਾ ਹੋਇਆ ਉਹ ਇਹੋ ਜੀ ਲਾਓ ਠੀਕ ਹੈ ਜਿਹੜੀ ਸਹੀ ਪਨੀਰੀ ਆ ਆਹ ਦੇਖੋ ਇਦੋਂ ਮੋਟੀ ਬਣਾ ਲਾਓ ਤੇ ਇਹ 2 ਕੁਇੰਟਲ ਤੋਂ ਵੀ ਘੱਟ ਲੱਗਦੀ ਹੈ 1.5 ਕੁਇੰਟਲ ਦਾ ਸਰ ਜਾਂਦਾ ਕਿੱਲੇ ਦੇ ਵਿੱਚ ਠੀਕ ਹੈ ਜੀ ਤੇ ਇਹਦੇ ਤੇ ਇਹਦੇ ਵਿੱਚ ਫਰਕ ਦਿਖਾ ਦਈਏ ਵੀਰੋ ਇਹ ਵਧੀਆ ਹੀ ਸਹੀ ਆ ਲਾਉਣ ਲਈ ਇਹ ਸਹੀ ਆ ਹਾਂ ਇਹ ਵਜਨ ਘੱਟ ਲੱਗੂ ਇਹਦਾ ਤੇ ਸਹੀ ਦੀ ਗੰਢੀ ਬਣੂਗੀ ਬਣੂਗਾ ਤਾਂ ਇਹਦਾ ਵੀ ਹਾਂਜੀ ਤੇ ਇਹਦਾ ਵਜਨ ਦੇਖੋ ਕਿੰਨਾ ਹੈ ਵਜਨੇ ਬਹੁਤ ਬਣ ਜਾਊਗਾ ਜੇ ਕਿੱਲੇ ਦੇ ਵਿੱਚ ਲਾਉਨੇ ਆ ਇਹਦਾ ਡਬਲ ਤੋਂ ਵੀ ਜ਼ਿਆਦਾ ਵਜਨ ਹੈ ਇਹਦਾ ਹਾਂਜੀ ਹਾਂਜੀ ਇਹ 4 ਕੁਇੰਟਲ ਲੱਗ ਜੂਗੀ ਸਹੀ ਗੱਲ ਹੈ ਉੱਥੇ ਫਿਰ ਅਗਲਾ ਕਹਿੰਦਾ ਵੀ ਸਸਤੀ ਦਿੰਦਾ ਕੋਈ ਇੱਕ ਬੰਦਾ ਕਹਿੰਦਾ ਉੱਥੇ ਮੋਟੀ ਪਨੀਰੀ ਮਿਲਦੀ ਹੈ ਨਾ ਸਸਤੀ ਮਿਲਦੀ ਹੈ ਉਹ ਐ ਨਹੀਂ ਦੇਖਦੇ ਨਾ ਲਾਗਤ ਕਿੰਨੀ ਹੋਣੀ ਹੈ ਹਾਂਜੀ ਦਰਅਸਲ ਜਿਹੜੀ ਪਨੀਰੀ ਸਹੀ ਕਿੰਨੇ ਜ਼ਿਮੀਦਾਰ ਨੇ ਲਾਉਣੀ ਹੈ ਉਹ ਕਿਸੇ ਵੀ ਜ਼ਿਮੀਦਾਰ ਲਵੇ ਜਾਵੇ ਜਿਹੜਾ ਨਰਸਰੀ ਤਿਆਰ ਕਰਦਾ ਉਹ ਤੋਂ ਜਾ ਕੇ ਰੇਟ ਦੀ ਗੱਲ ਨਾ ਕਰੋ 1 ਰੁਪਏ ਕਿਲੋ ਆ ਉਦੋਂ ਇਹ ਪੁੱਛੋ ਯਾਰ ਸਾਨੂੰ ਕੁਆਲਿਟੀ ਤੂੰ ਵਧੀਆ ਕਿਹੜੀ ਦੇ ਸਕਦਾ ਕੁਆਲਿਟੀ ਚੰਗੀ ਲਓ ਜਿਹੜਾ ਪਿਆਜ਼ ਖਰਾਬ ਨਾ ਹੋਵੇ ਨਿਸਰੇ ਨਾ ਝਾੜ ਪੂਰਾ ਦੇਵੇ ਤੇ ਖਾਣ ਵਾਸਤੇ ਵੀ ਉਹਦਾ ਟੇਸਟ ਵੱਖਰਾ ਹੁੰਦਾ ਜਿਹੜੇ ਵਧੀਆ ਯੂਨੀਵਰਸਿਟੀ ਦੇ ਕਿਸਮਾਂ ਨੇ ਜੀ ਉਹ ਪਿਆਜ਼ ਲਾਓ ਆਪਾਂ ਉੱਥੇ ਜਾ ਕੇ ਨਾ ਪੁੱਛੋ ਯਾਰ ਸਾਨੂੰ ਉੱਥੋਂ 60 ਰੁਪਏ ਕਿਲੋ ਮਿਲਦਾ 70 ਮਿਲਦਾ ਐਂ ਕੰਪੇਅਰ ਬਿਲਕੁਲ ਨਹੀਂ ਕਰਨਾ ਚਾਹੀਦਾ ਤੇ ਝਾੜ ਕਿੰਨਾ ਕੁ ਆ ਜਾਂਦਾ ਇਹਦਾ ਹਰ ਇੱਕ ਆਪਾਂ ਜ਼ਿਮੀਦਾਰ ਨੂੰ ਕਹਿੰਦੇ ਚਲੋ ਰੇਟ ਪੁੱਛਣ ਦਾ ਡਰ ਵੀ ਕੋਈ ਨਹੀਂ ਪਰ ਇੰਨਾ ਕੁ ਪੈਸਾ ਉਹ ਨਾ ਹੋਵੇ ਆਪਾਂ ਸਸਤਾ ਲੈ ਕੇ ਲਾ ਦਈਏ ਠੀਕ ਹੈ ਆਪਣੀ 4 ਮਹੀਨਿਆਂ ਦੀ ਖੇਤੀ ਹੈ 5 ਮਹੀਨਿਆਂ ਦੀ ਜੇ ਆਪਾਂ ਉਦੋਂ ਤਕਰੀਬਨ 200-300 ਰੁਪਏ ਦੀ ਕਰਸ ਕਰ ਲਈ ਤੇ ਆਉਣ ਵਾਲੇ ਜਦੋਂ ਆਪਾਂ ਪਟਾਈ ਕਰਨੇ ਉਹ 2-3 ਹਜ਼ਾਰ ਰੁਪਏ ਦਾ ਆਪਣਾ ਨੁਕਸਾਨ ਹੋ ਗਿਆ ਫਿਰ ਫਾਇਦਾ ਕੀ ਆਪਣਾ ਕਿਰਸ ਕਰੀ ਦਾ ਸਹੀ ਗੱਲ ਹੈ 3 ਹਜ਼ਾਰ ਰੁਪਏ ਦਾ ਵੀ ਘਟ ਗਿਆ 300 ਰੁਪਇਆ ਪਹਿਲਾਂ ਕਿਰਸ ਕਰਕੇ 3 ਹਜ਼ਾਰ ਦਾ ਬਾਅਦ 'ਚ ਨੁਕਸਾਨ ਕਰ ਲਿਆ ਉਹ ਕਿਰਸ ਕਰਨ ਦਾ ਕੋਈ ਫਾਇਦਾ ਨਹੀਂ 10 ਗੁਣਾ ਘਾਟਾ ਪਿਆ ਹਾਂ ਪਰ ਕਿਰਸ ਕਰਨੀ ਕੋਈ ਮਾੜੀ ਗੱਲ ਨਹੀਂ ਬਹੁਤ ਵਧੀਆ ਹੈ ਹਾਂਜੀ ਕਿਰਸ ਕਰਨੀ ਚਾਹੀਦੀ ਹੈ ਪਰ ਕਿਰਸ ਉੱਥੇ ਕਰੋ ਆਉਣ ਵਾਲੇ ਟਾਈਮ 'ਚ ਆਪਣੀ ਉਹ ਕਿਰਸ ਦਾ ਆਪਾਂ ਨੂੰ ਨੁਕਸਾਨ ਨਾ ਹੋਵੇ ਬਿਲਕੁਲ ਜੀ ਤੇ ਝਾੜ ਕਿੰਨਾ ਕੁ ਦੇ ਜਾਂਦਾ ਇਹ ਜੇ ਕਮਰਸ਼ਲ ਵੱਡੇ ਪੱਧਰ ਤੇ ਕਰਨ ਇੱਕ ਹਾਂ ਤਕਰੀਬਨ 1 ਏਕੜ ਚੋਂ ਜੇ ਵਧੀਆ ਤੁਸੀਂ ਉਸ ਤੇ ਲਾਉਨੇ ਉਹਨੂੰ ਟਾਈਮ ਤੇ ਹਾਂਜੀ 115-120 ਕੁਇੰਟਲ ਝਾੜ ਦਾ ਆ ਜਾਂਦਾ ਹੈ 1 ਏਕੜ ਚੋਂ ਹਾਂ ਪਰ ਆਮ ਜਿਹੜੇ ਹੋਰ ਉਸ ਜ਼ਿਮੀਦਾਰ ਦੱਸਦੇ ਨੇ 200 ਕੁਇੰਟਲ ਨਿਕਲ ਜਾਂਦਾ 125 ਨਿਕਲ ਜਾਂਦਾ ਪਰ ਮੈਂ ਤਾਂ ਨਹੀਂ ਉਹਦੇ ਨਾਲ ਸਹਿਮਤ ਹੈਗਾ 120-125 ਤੋਂ ਲੈ ਕੇ 30 ਕੁਇੰਟਲ ਝਾੜ ਹੈ ਜੇ ਤੁਸੀਂ ਸਹੀ ਟਾਈਮ ਤੇ ਲਾਉਂਦੇ ਹੋ ਉਹ ਪਰ ਹਰ ਇੱਕ ਜ਼ਿਮੀਦਾਰ ਦਾ ਲਾਉਣ ਦਾ ਵੱਖਰਾ ਵੱਖਰਾ ਅੰਦਾਜ਼ ਹੈ ਜੇ ਮੰਨ ਲਓ
10 ਜ਼ਿਮੀਦਾਰ ਲਾਉਂਦੇ ਨੇ, 10 ਜ਼ਿਮੀਦਾਰਾਂ ਦੇ ਵਿੱਚੋਂ ਦੋ ਤਿੰਨ ਤਾਂ ਫੇਲੇ ਹੋ ਜਾਂਦੇ ਨੇ, ਉਹਨਾਂ ਤੋਂ ਕੁਆਲਿਟੀ ਨਹੀਂ ਬਣਦੀ, ਨਾ ਕੋਈ ਮੌਕੇ 'ਤੇ ਗੁੱਟਦਾ, ਨਾ ਪਾਣੀ ਆਉਂਦਾ, ਫਿਰ ਉਹ ਵੀ ਉਹ ਕੁਛ ਬੰਦੇ ਕਹਿੰਦੇ ਆ ਸਾਡਾ ਪਿਆਜ ਘੱਟ ਨਿਕਲਿਆ, ਪਰ ਇਸ ਤਰ੍ਹਾਂ ਨਹੀਂ, ਜਿਹੜੇ ਵਧੀਆ ਖੁਦ ਚੰਗੇ ਸਮਝ ਸੂਝਵਾਨ ਕਿਸਾਨ ਨੇ ਉਹ ਤਾਂ ਪੂਰਾ ਝੜ ਲੈਂਦੇ ਆ ਜੀ। ਜੀ, ਅਤੇ ਆਪਣੇ ਕੋਲ ਕਿਹੜੀਆਂ ਕਿਹੜੀਆਂ ਕਿਸਮਾਂ ਦੀ ਪਨੀਰੀ ਅਵੇਲੇਬਲ ਹੈ? ਅਸੀਂ ਆਮ ਪਨੀਰੀ ਨਹੀਂ ਲਾਉਂਦੇ, ਸਾਡੇ ਕੋਲ ਤਾਂ PRO 7 ਹਾਂਜੀ ਅਤੇ PRO 6 ਅਤੇ 50 ਨਰੋਵਾ ਇਹ ਕਿਸਮਾਂ ਲਾਉਂਦੇ ਹਾਂ ਪੰਜਾਬ ਯੂਨੀਵਰਸਿਟੀ ਦੀ। ਹਾਂ, ਅਤੇ ਇੱਕ ਕਾਲਾ ਪਿਆਜ਼ ਆਉਂਦਾ ਉਹ ਵੀ ਲਾ ਲੈਂਦੇ ਹਾਂ। ਹਾਂਜੀ, ਅਤੇ ਦੂਸਰਾ ਇੱਕ ਪਿਆਜ਼ ਜਦੋਂ ਪੱਟਦੇ ਨੇ ਜ਼ਿਮੀਂਦਾਰ ਉਦੋਂ ਪਾਣੀ ਲਾ ਕੇ ਪੱਟਦੇ ਨੇ। ਹਾਂਜੀ, ਸਾਹ 'ਚੋਂ ਪਾਣੀ ਲਾ ਕੇ ਨਹੀਂ ਪੱਟਣਾ ਚਾਹੀਦਾ ਇਹਨੂੰ, ਜਿੰਨਾ ਜ਼ਮੀਨ ਡਰਾਈ ਹੋ ਜਾਵੇ ਉਦੋਂ ਪੱਟਣਾ ਚਾਹੀਦਾ। ਉਹਦਾ ਕਾਰਨ ਉਹਦੇ ਨਾਲ ਇਹਦੀ ਕੁਆਲਿਟੀ ਐਂਡ ਤੱਕ 7-8 ਮਹੀਨੇ ਤੱਕ ਵਧੀਆ ਰਹਿੰਦੀ ਹੈ, ਨਾ ਪਿਆਜ਼ ਗਲਦਾ ਨਾ ਖਰਾਬ ਹੁੰਦਾ। ਠੀਕ ਹੈ, ਜਿਹੜਾ ਖਰਾਬ ਹੋਣ ਦਾ ਸਭ ਤੋਂ ਵੱਡਾ ਕਾਰਨ ਹੈ ਵੀ ਇਹੀ? ਸਭ ਤੋਂ ਖਰਾਬ ਹੋਣ ਦਾ ਵੱਡਾ ਕਾਰਨ ਤਾਂ ਸਭ ਤੋਂ ਪਹਿਲਾਂ ਜਿਹੜਾ ਬੀਜ ਆਪਾਂ ਮਾੜਾ ਲਾ ਲੈਂਦੇ ਹਾਂ। ਹਾਂਜੀ, ਬੀਜ ਦੇ ਵਿੱਚ। ਹਾਂਜੀ, ਉਦੋਂ ਬਾਅਦ ਪੱਟਣ ਦੀ ਬੱਤ ਤੋਂ ਲਿਖਾ ਲੈਂਦੇ ਆਪਾਂ। ਕਈ ਵਾਰੀ ਬੰਦੇ ਤਕਰੀਬਨ ਜ਼ਿਮੀਂਦਾਰ ਉਹਨੂੰ ਉਹਦੀ ਪਟਾਈ ਤੋਂ ਟਾਈਮ ਖਿਝਾਉਂਦੇ ਆ, ਜਾਂ ਕੱਚਾ ਪੱਟ ਲੈਂਦੇ ਆ, ਜਾਂ ਗਿੱਲਾ ਕਰਕੇ ਤੁਰਤ ਪੱਟਦੇ ਆ ਪਾਣੀ ਛੱਡ ਕੇ, ਅਹੀਆਂ ਗੱਲਾਂ ਨਾਲ ਸਮੱਸਿਆ ਨਾਲ ਫਿਰ ਕੁਆਲਿਟੀ ਖਰਾਬ ਹੁੰਦੀ। ਫਿਰ ਗੱਲਦਾ ਜੀ, ਥੋੜ੍ਹੇ ਟਾਈਮ ਬਾਅਦ ਸਹੀ ਟਾਈਮ 'ਤੇ ਆਪਾਂ ਉਹਦੀ ਹਾਰਵੈਸਟ ਕਰਾਂਗੇ ਅਤੇ ਡਰਾਈ ਜ਼ਮੀਨ 'ਚੋਂ ਪੱਟਾਂਗੇ, ਜ਼ਿਆਦਾ ਗਿੱਲੀ ਨਾ ਹੋਵੇ, ਫਿਰ ਇਹਦੀ ਕੁਆਲਿਟੀ ਹੋਰ ਵੀ ਵਧੀਆ ਬਣੂਗੀ ਅਤੇ ਬੀਜ ਵਧੀਆ ਲੱਗਿਆ ਹੋਊ ਜੀ। ਅਤੇ ਤਿੰਨੋਂ ਕਿਸਮਾਂ ਆਪਣੇ ਕੋਲ ਅਵੇਲੇਬਲ ਨੇ, ਇੱਕ ਵਾਰੀ ਆਪਾਂ ਹਾਂ ਆਪਣੇ ਲੱਭੇ ਥੋੜ੍ਹਾ ਚਿਰੇ ਨੇ ਇਹ, ਤਕਰੀਬਨ 20-25 ਦਿਨਾਂ 'ਚ ਅਸੀਂ ਖਤਮ ਕਰ ਦਾਂਗੇ ਜੀ। ਸਾਡੇ ਕੋਲ ਇੱਕ ਜ਼ਿਆਦਾ ਨਹੀਂ ਲੱਗਿਆ ਹੋਇਆ, ਏਰੀਆ ਘੱਟ ਲਾਇਆ ਸੀ ਨਾ, ਅਤੇ ਰੋਜ਼ ਦੀ ਰੋਜ਼ ਜਾਈ ਜਾਂਦਾ, ਹੁਣ ਤਕਰੀਬਨ ਆਪਣੇ ਕੋਲ 20-25 ਦਿਨ ਤਾਂ ਇਹ ਮਿਲੂਗਾ, ਉਹ ਤੋਂ ਬਾਅਦ ਨਹੀਂ ਮਿਲੂਗਾ। ਆਪਾਂ ਕਦੋਂ ਤੋਂ ਕਰਦੇ ਹਾਂ ਪਿਆਜ਼ ਦੀ ਖੇਤੀ? ਤਕਰੀਬਨ 2001 ਤੋਂ ਅਸੀਂ ਨਰਸਰੀ ਦਾ ਕੰਮ ਕਰਦੇ ਹਾਂ, 2000 ਤਕਰੀਬਨ ਆਪਣੇ ਵਾਸਤੇ ਤਾਂ ਤੁਸੀਂ ਜਿਵੇਂ ਉਦੋਂ ਦੱਸਿਆ ਸੀ 99 ਤੋਂ। ਹਾਂ, 99 ਤੋਂ ਅਸੀਂ ਨਰਸਰੀ ਦਾ ਕੰਮ ਥੋੜ੍ਹਾ ਸ਼ੁਰੂ ਕੀਤਾ ਸੀ, 2001 ਤੋਂ ਤਾਂ ਸਾਡਾ ਬਹੁਤ ਜ਼ਿਆਦਾ 4-5 ਏਕੜ ਤੱਕ ਲਾਉਣ ਦੀ ਸਾਡੀ ਸੀਮਿਤ ਹੈਗੀ ਸੀ, ਹੁਣ ਵੀ ਤਕਰੀਬਨ 3 ਏਕੜ ਤਾਂ ਹੁਣ ਵੀ ਹੈਗਾ ਸਾਡੇ ਕੋਲ ਜੀ। ਅਤੇ ਪਿਛਲੇ 2 ਸਾਲ ਥੋੜ੍ਹਾ ਜਿਹਾ ਪਿਆਜ਼ ਦਾ ਨਰਸਰੀ ਆਮ ਜਿੰਨੇ ਵੀ ਜ਼ਿਮੀਂਦਾਰਾਂ ਨੇ ਲਾਈਆਂ ਤੀਆਂ ਥੋੜ੍ਹੀ ਲਾਗਤ ਘੱਟ ਰਹੀ, ਪਰ ਜਿਹੜੇ ਕੋਲ ਵਧੀਆ ਕੁਆਲਿਟੀ ਸੀ ਉਹਦੇ ਕੋਲ ਤਾਂ ਨਹੀਂ ਬਚੀ, ਪਰ ਐਤਕੀ ਸਭ ਨੇ ਥੋੜ੍ਹਾ ਲਾਇਆ। ਹਾਂਜੀ, ਅਤੇ ਐਤਕੀ ਮੰਗ ਵੀ ਜ਼ਿਆਦਾ ਪਿਆਜ਼ ਦੀ, ਮੰਗ ਵੀ ਜ਼ਿਆਦਾ ਬਿਲਕੁਲ, ਪਰ ਲਾਉਣਾ ਚਾਹੀਦਾ। ਜਿਵੇਂ ਹੁਣ ਤਕਰੀਬਨ ਜਿਹੜੇ ਜ਼ਿਮੀਂਦਾਰ ਕੁਛ ਖੇਤ ਵਿਹਲੇ ਹੋ ਗਏ ਹੁਣ ਆਲੂਆਂ ਵਾਲੇ ਜਾਂ ਸਬਜ਼ੀਆਂ ਵਾਲੇ, ਹਰੇਕ ਬੰਦਾ ਅਸੀਂ ਕਹਿੰਦਾ ਜੌਂ ਬੀਜ ਦਿਉ, ਕਣਕ ਬੀਜ ਦਿਉ, ਜੌਂ ਕਣਕ ਦਾ 16-17 ਕੁਇੰਟਲ ਨਿਕਲਦੇ ਆ ਬਿਲਕੁਲ, ਤਕਰੀਬਨ 35-36 ਹਜ਼ਾਰ ਰੁਪਈਏ ਦੀ ਆਮਦਨ ਆਉਂਦੀ ਆ ਆਪਾਂ ਨੂੰ, ਉਹਦੇ ਵਿੱਚੋਂ ਖਰਚੇ ਵੀ ਆ ਗਏ। ਜੇ ਉਹਦੀ ਜਗ੍ਹਾ 'ਤੇ ਹੁਣ ਉਹੀ ਪਿਆਜ਼ ਲਾ ਦੇਣ, ਜੇ ਉਹ ਥੋੜ੍ਹੀ ਜਿਹੀ ਖੇਚਲਾ ਕਰ ਉਹਦੀ ਖੇਚਲਾ ਕਰਨ, ਉਹਦੇ ਨਾਲ 1 ਲੱਖ ਰੁਪਏ ਤੋਂ ਵੱਧ ਉਹ ਆਮਦਨ ਲੈ ਸਕਦੇ ਨੇ 1 ਕਿੱਲੇ ਦੀ, 1 ਕਿੱਲੇ ਦੀ 1 ਲੱਖ ਤੋਂ ਵੱਧ ਆਮਦਨ ਆਰਾਮ ਨਾਲ ਲੈ ਸਕਦੇ ਨੇ। ਜਵਾਰ ਕਣਕ 'ਚ ਉਹਨਾਂ ਨੂੰ 20 ਹਜ਼ਾਰ ਬਚੂਗਾ, 5 ਕਿੱਲਿਆਂ ਦੇ ਬਰਾਬਰ 1 ਕਿੱਲਾ ਆਪਣਾ ਫਸਲ ਦਾ ਜਾ ਸਕਦਾ ਜੇ ਮਿਹਨਤ ਕਰਨ ਵਾਲਾ ਕੋਈ ਜ਼ਿਮੀਂਦਾਰ ਹੋਵੇ। ਠੀਕ ਹੈ, ਜਿੰਨੀ ਆਮਦਨ 5 'ਚ ਹੁੰਦੀ ਆ ਇੱਧਰ 1 ਕਿੱਲੇ 'ਚ ਹੋ ਜੂਗੀ ਹੁਣ ਬਿਲਕੁਲ ਜੀ। ਅਤੇ ਇੱਕ ਵਾਰੀ ਲਾਸਟ 'ਤੇ ਆਪਣਾ ਐਡਰੈਸ ਦੱਸ ਦੀ ਕਿਤੇ? ਨਹੀਂ, ਆਪਣਾ ਘਮਾਣ ਸੀਡ ਫਾਰਮ, ਹਾਂਜੀ, ਭਵਾਨੀਗੜ੍ਹ ਤੋਂ ਸੁਨਾਮ ਰੋਡ ਦੇ ਉੱਪਰ ਜਿਹੜਾ ਬਿਜਲੀ ਗ੍ਰਿੱਡ ਆਪਣਾ ਉਹਦੇ ਸਾਹਮਣੇ ਹੈ, ਨਾਲ ਆਪਣਾ ਪੈਟਰੋਲ ਪੰਪ ਲੱਗਿਆ ਹੋਇਆ ਘਮਾਣ ਫਿਲ ਸਟੇਸ਼ਨ ਜੀ, ਨਾਲ ਸੀਡ ਫਾਰਮ ਵੀ ਹੈ ਮੇਨ ਰੋਡ ਦੇ ਉੱਪਰ ਆਪਣਾ ਜੀ। ਅਤੇ ਨੰਬਰ ਵੀਰੋ ਸਕਰੀਨ 'ਤੇ ਦੇ ਦਾਂਗੇ, ਜਿਨ੍ਹਾਂ ਨੇ ਘਰ ਬੈਠੇ ਮੰਗਵਾਉਣੀ ਆ ਉਹਨਾਂ ਲਈ ਵੀ ਡਿਲੀਵਰੀ ਦਾ ਵੀ ਪ੍ਰਬੰਧ ਕਰ ਦਿੰਦੇ। ਨੰਬਰ ਮੇਰਾ ਜਿਹੜਾ ਮੈਨੇਜਰ ਆ ਸਾਡਾ ਉਹਦੇ ਮੁੰਡਾ, ਹਾਂਜੀ, ਉਹਨਾਂ ਦੇ ਦਾਂਗੇ। ਹਾਂਜੀ, ਉਹਨਾਂ ਦਾ ਖਾਲਸਾ ਜੀ ਦਾ ਨੰਬਰ ਹੋਊਗਾ, ਉਹ ਦੇ ਦੇਣਗੇ, ਉਹਦੇ ਨਾਲ ਗੱਲ ਕਿਸੇ ਨੇ ਕਰਨੀ ਆ ਕਰਕੇ ਆ ਜਾਣ ਜੀ। ਅਤੇ ਪਰ ਪੁੱਛਣ ਦੀ ਲੋੜ ਵੀ ਨਹੀਂ, ਰੇਟ ਸਾਡਾ 1 ਰੇਟ ਹੁੰਦਾ, ਕਿਸੇ ਨੂੰ ਵੱਧ ਘੱਟ ਰੇਟ ਨਹੀਂ ਹੁੰਦਾ, ਜਿਹੜਾ ਵੀ ਚੱਲਦਾ 1 ਰੇਟ ਚੱਲੂਗਾ, ਕਿਸੇ ਨੂੰ ਇਹ ਸਮੱਸਿਆ ਕਰਨ ਦੀ ਲੋੜ ਨਹੀਂ, ਕਿਸੇ ਨੂੰ ਮਹਿੰਗਾ ਮਿਲ ਗਿਆ ਸਸਤਾ ਮਿਲ ਗਿਆ ਬਿਲਕੁਲ। ਅਤੇ ਬਾਕੀ ਜੇ ਘਰ ਬੈਠੇ ਮੰਗਾਉਣੇ ਨੇ ਤਾਂ ਤੁਸੀਂ ਡਿਲੀਵਰੀ ਵੀ ਕਰਵਾ ਸਕਦੇ ਹੋ? ਤਕਰੀਬਨ ਪੁਰਾਣੇ ਸਾਡੇ ਕਸਟਮਰ ਨੇ, ਅੱਜ ਤੋਂ 20 ਸਾਲ ਪੁਰਾਣੇ, ਉਹਨਾਂ ਦਾ ਜਾਂਦਾ ਹੈ ਜੀ, ਬੱਸ 'ਤੇ ਰੱਖ ਦੇਣਾ, ਜਿਹਦਾ ਆਉਂਦਾ ਉਹ ਪੈਸੇ ਅਕਾਊਂਟ 'ਚ ਪਾ ਦਿੰਦੇ ਆ, ਉਹਨਾਂ ਦਾ ਬੱਸ ਦੇ ਵਿੱਚ ਰੱਖੀ ਜਾਂਦਾ, ਜਾਈ ਜਾਂਦੀ ਆ ਜੀ, ਉਹ ਕੋਈ ਦਿੱਕਤ ਨਹੀਂ, ਚਾਹੇ ਕੋਈ 10 ਕਿੱਲੋ ਮੰਗਾਵੇ, ਚਾਹੇ ਕੋਈ 5 ਕਿੱਲੋ ਮੰਗਾਵੇ, ਚਾਹੇ ਕੋਈ 10 ਕੁਇੰਟਲ ਮੰਗਾਵੇ, ਉਹ ਮਾਲ ਪਹੁੰਚਦਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।